ਲੁਧਿਆਣਾ ਦੇ ਡੀਏਵੀ ਪਬਲਿਕ ਸਕੂਲ ਵਿਖੇ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਤੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਕੂਲੀ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਦੇਸ਼ ਵਾਸੀਆਂ ਨੂੰ ਨਸ਼ੇ ਤੋਂ ਦੂਰ ਰਹਿਣ ਦੀ ਅਪੀਲ ਕੀਤੀ। ਇਸ ਮੌਕੇ ਤੇ ਸ਼ਹਿਰ ਦੀਆਂ ਵੱਖ ਵੱਖ ਸ਼ਖਸੀਅਤਾਂ ਅਤੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਰਹੇ। ਅੱਜ ਤੁਸੀਂ ਸਾਰੇ ਸਾਡੇ ਪ੍ਰੋਗਰਾਮ 'ਚ ਸ਼ਾਮਿਲ ਹੋਏ ਹੋ, ਥੈਂਕ ਯੂ ਵੈਰੀ ਮੱਚ। ਮੀਡੀਆ ਦਾ ਜਿਹੜਾ ਸਪੋਰਟ ਮਿਲਿਆ ਹੈ ਉਹ ਸਾਡੇ ਲਈ ਬਹੁਤ ਜ਼ਰੂਰੀ ਹੈ। ਜਿਹੜਾ ਮੈਸੇਜ ਸਾਡੇ NCC ਦੇ ਬੱਚੇ ਬਾਕੀ ਯੂਥ ਨੂੰ ਭੇਜਣਾ ਚਾਹੁੰਦੇ ਆ, ਉਹ ਤੁਹਾਡੇ ਜ਼ਰੀਏ ਦੂਰ ਦੂਰ ਥਾਈਂ ਪਹੁੰਚੇ, ਬਹੁਤ ਜ਼ਰੂਰੀ ਹੈ। ਅੱਜ NCC ਨੇ ਪੰਜਾਬ 'ਚ ਡਰੱਗ ਅਬਿਊਜ਼ ਇਰੈਡੀਕੇਸ਼ਨ ਦਾ ਜ਼ਿੰਮਾ ਲਿੱਤਾ ਹੈ ਐਂਡ 60,500 ਕੈਡਿਟਸ ਇਸ ਕੰਮ 'ਚ ਲੱਗੇ ਹੋਏ ਹਾਂ। ਅੱਜ ਦਾ ਦਿਨ ਸਾਡੇ ਲਈ ਖਾਸ ਦਿਨ ਹੈ ਕਿਉਂਕਿ ਐਂਟੀ ਡਰੱਗ ਅਬਿਊਜ਼ ਡੇ ਹੈ, ਅਤੇ ਅੱਜ ਅਸੀਂ ਸਾਰੇ ਫੈਲ ਕੇ ਪੂਰੇ ਪੰਜਾਬ 'ਚ ਮੈਸੇਜ ਦੇਣਾ ਹੈ ਵੀ ਆਪਣੇ ਯੂਥ ਨੂੰ ਡਰੱਗਸ ਨੂੰ ਹਟਣਾ, ਡਰੱਗਸ ਤੋਂ ਹਟਣਾ ਬਹੁਤ ਜ਼ਰੂਰੀ ਹੈ।